Hello students, today we are going to read the third chapter, Bholi. It is a beautiful story by K.A. Abbas. K.A. Abbas, a well-known name in India as a novelist, as a screenwriter, a journalist and above all, an Indian film director, Khwaja Ahmed Abbas, who was born in 1914, popularly known as K.A. Abbas. He was a journalist of Urdu, Hindi and English languages. He was the maker of important Hindi films such as Saat Hindustani, Do Boond Pani, both of which won the National Film Award for Best Feature Film on National Integration. Now, a little about this story, Bholi. Bholi was a discarded and uncared child. Discarded? I think you know this word. Discarded. Chhadya hoya. जिन्हों आप बाकी सारे लोग छड़ दिए आप कहने चीज डिस्कार्ड कर दो राइट एंड अनकेयर्ड द चाइल्ड हु इज नॉट टेकन केयर ऑफ प्रॉपरली बाय द पेरेंट्स और बाय द सोसाइटी शी यूज्ड टू स्टैमर स्टैमर मीन्स बेटे जो एक बंदा जिन्हों असी आम पंजाबी दे विच कह देने हकला के बोलना रुक रुक के बोलना दैट इज कॉल्ड स्टैमरिंग शी वॉज डिसलाइकड एंड निगलैक्टेड बाय एवरीवन Everybody disliked her and neglected her. So she had an inferiority complex. Now the child who is not taken care of properly in the childhood, he simply developed inferiority complex. And that was true in the case of Bholi. Bholi was guided by her primary school teacher properly. So her education gave her the courage and capability to fight against her weakness. But when she entered the school, Her primary school teacher encouraged her in all the possible ways and her education made her courageous and capable to fight against her weakness. She refused to marry Vishambharnath who was a greedy person. Her education helped her to be independent. Her right decision made her respectable in her society. So all this we are going to read in this story. Let us start the story. Her name was Sulekha, but since her childhood, everyone had been calling her Bholi the simple. Her name was Sulekha, but nobody called her Sulekha because from the early childhood, she was called Bholi. Bholi, the simpleton. It means the person who is very much simple. Apanu Bholi, ja Bhola kehna shuru kar dene ha. Like that, her name was Bholi. She was the fourth daughter of Nambardar Ramlal. Ramlal di oh, chauthi beti hegi. When she was 10 months old, she had fallen off the cot on her head and perhaps it had damaged some part of her brain. When she was 10 months old, there was an accident. Accident was, she fell off the cot. Manje to niche gir gayi sigi. And perhaps there was some injury in her brain. That's why She remained a backward child and came to be known as Bholi the simpleton. Maybe 10 month da bachcha hai ga gir gaya ode sir te koi satt lagi shayad ode kuch brain de vich edda di koi andar injury hogi ja koi edna damage ho gaya koi part ke oh baaki bachyan de comparatively unni active nahi hui hegi ek backward child reh gayi oh te ohnu Bholi keha jaan lagya at birth the child was fair and pretty At birth time, she was a very pretty girl. But when she was 2 years old, she had an attack of smallpox. But when she was 2 years old, she got an attack of smallpox. Only the eyes were saved, but the entire body was permanently disfigured by deep black pock marks. And only her eyes were saved. Baki udi sari body de upar permanently jede si nishan smallpox de nishan udi sari body de upar ban gaye. Little Sulekha couldn't speak till she was 5. 5 saal di ho gayi si, but she was unable to speak. When at last she learned to speak, she stammered. Holi holi unne bolna sikhya. Jado bolna sikhya, ta she began to stammer. Unne hichkachona ja haklona shuru karta. Other children often made fun of her and mimicked her. Baki bachche da mazak udaunde, odiyan naklan utarde, mimic hunda ga beta, copy karna, imitate karna, nakal karna kise di. As a result, she talked very little. ਤੇ ਹੋਇਆ ਕਿ ਉਹ ਹੁਣ ਘੱਟ ਬੋਲਦੀ ਸੀ ਕਿਉਂਕਿ ਜਦੋਂ ਉਹ ਬੋਲਦੀ ਸੀ ਬਾਕੀ ਸਾਰੇ ਉਹਦੇ ਉੱਪਰ ਹੱਸਦੇ ਸੀਗੇ ਸ਼ੀ ਡਿਡਨਟ ਵਾਂਟ ਐਨੀਬਡੀ ਟੂ ਲਾਫ ਔਨ ਹਰ ਸੋ
she began to keep silent. उन्हें चुप रहने शुरू करता. रामलाल had 7 children. रामलाल दे 7 बच्चे सी. 3 sons, 4 daughters. And the youngest of them was Bholi. 3 बेटे सी, 4 बेटियां सी. ते Bholi सब तो छोटी सी. It was a prosperous farmer's household and there was plenty to eat and drink. एक चंगे अमीर किसान दा घर सी है. ते खान पीन लई खुला सी. All the children except Bholi were healthy and strong. Bholi तो बिना बाकी सारे बच्चे पूरे हेल्थी सी, स्ट्रॉन्ग सी. Sons had been sent to the city to study in the schools and later in colleges. ਮੁੰਡਿਆਂ ਨੂੰ ਪਹਿਲਾਂ ਸ਼ਹਿਰ ਦੇ ਵਿੱਚ ਸਕੂਲ ਚ ਪੜਨ ਭੇਜਿਆ ਗਿਆ, ਫਿਰ ਉਸ ਤੋਂ ਬਾਅਦ ਉਹ ਕਾਲਜ ਦੀ ਪੜ੍ਹਾਈ ਕਰਨ ਲੱਗੇ. Of the daughters, Radha the eldest had already been married. ਕੁੜੀਆਂ ਦੇ ਵਿੱਚੋਂ ਰਾਧਾ ਸਭ ਤੋਂ ਵੱਡੀ ਸੀ, ਉਹਦੀ ਮੈਰਿਜ ਹੋ ਚੁੱਕੀ ਸੀ. Second daughter Mangla's marriage had also been settled. Mangla ਦੀ ਵੀ ਮੈਰਿਜ, ਸੈਕੰਡ ਨੰਬਰ ਵਾਲੀ ਕੁੜੀ ਦੀ ਮੈਰਿਜ ਵੀ ਸੈਟਲ ਹੋ ਚੁੱਕੀ ਸੀ. When that was done, Ramlal would think of third Champa. ਤੀਜੀ ਦੀ ਸ਼ਾਦੀ ਦੇ ਬਾਰੇ ਚ ਸੋਚ ਰਿਹਾ ਸੀ, ਚੰਪਾ ਦੀ ਸ਼ਾਦੀ ਦੇ ਬਾਰੇ ਚ. ਦੇ ਵਰ ਗੁੱਡ ਲੁਕਿੰਗ ਹੈਲਥੀ ਗਰਲਸ, ਇਟ ਵਾਸ ਨੋਟ ਡਿਫਿਕਲਟ ਟੂ ਫਾਈਂਡ ਬਾਈਡ ਗਰੂਮਸ ਫੋਰ ਦੈਮ. ਉਹ ਦੇਖਣ ਪਾਖਣ ਦੇ ਵਿੱਚ ਚੰਗੀਆਂ ਸੀ ਕੁੜੀਆਂ, ਹੈਲਥੀ ਸੀ, ਤੇ ਉਹਨਾਂ ਲਈ ਦੁਲਹੇ ਲੱਭਣ ਦੇ ਵਿੱਚ ਕੋਈ ਬਹੁਤਾ ਮੁਸ਼ਕਿਲ ਨਹੀਂ ਸੀ. ਬਟ ਰਾਮਲਾਲ ਵਾਸ ਵਰੀਡ ਅਬਾਊਟ Bholi. ਪਰ Bholi ਨੂੰ ਲੈ ਕੇ ਰਾਮਲਾਲ ਨੂੰ ਚਿੰਤਾ ਰਹਿੰਦੀ ਸੀ. ਸ਼ੀ ਹੈਡ ਨਾਈਦਰ ਗੁੱਡ ਲੁਕਸ ਨੋਰ ਇੰਟੈਲੀਜੈਂਸ, ਕਿਉਂਕਿ ਨਾ ਤਾਂ ਉਹ ਦੇਖਣ ਦੇ ਵਿੱਚ ਹੀ ਖੂਬਸੂਰਤ ਸੀ ਤੇ ਨਾ ਹੀ ਉਹ ਇੰਟੈਲੀਜੈਂਟ ਸੀ. Bholi was 7 years old when Mangla was married. ਜਦੋਂ ਮੰਗਲਾ ਦੀ ਮੈਰਿਜ ਹੋਈ ਉਦੋਂ Bholi 7 ਸਾਲ ਦੀ ਸੀ. The same year a primary school for girls was opened in their village. ਤੇ ਉਸੇ ਸਾਲ ਇੱਕ ਪ੍ਰਾਇਮਰੀ ਸਕੂਲ ਕੁੜੀਆਂ ਦੇ ਲਈ ਪਿੰਡ ਦੇ ਵਿੱਚ ਖੁੱਲ ਗਿਆ. ਤਹਿਸੀਲਦਾਰ ਸਾਹਿਬ came to perform its opening ceremony. He said to Ramlal, as a revenue official you are the representative of the government in the village, so you must set an example to the villagers, you must send your daughters to school. ਤਾਂ ਤਹਿਸੀਲਦਾਰ ਸਾਹਿਬ ਜਿਹੜੇ ਸੀ ਓਪਨਿੰਗ ਸੈਰੇਮਨੀ ਦੇ ਲਈ ਆਏ, ਉਹਨਾਂ ਨੇ ਰਾਮਲਾਲ ਨੂੰ ਕਿਹਾ, ਕਹਿੰਦਾ ਕਿ ਰੈਵਨਿਊ ਆਫੀਸ਼ੀਅਲ ਹੈ ਤੂੰ, ਠੀਕ ਹੈ, ਕਿਉਂਕਿ ਨੰਬਰਦਾਰ ਦਾ ਕੰਮ ਹੁੰਦਾ ਹੈਗਾ ਪਿੰਡ ਦੇ ਵਿੱਚੋਂ ਮਾਲੀਆ ਇਕੱਠਾ ਕਰਕੇ ਸਰਕਾਰ ਨੂੰ ਦੇਣਾ, ਤਾਂ ਤੂੰ ਸਰਕਾਰ ਦਾ ਇੱਕ ਨੁਮਾਇੰਦਾ ਹੈ ਪਿੰਡ ਦੇ ਵਿੱਚ, ਤਾਂ ਤੈਨੂੰ ਪਿੰਡ ਵਾਲਿਆਂ ਦੇ ਲਈ ਇੱਕ ਇਗਜ਼ੈਂਪਲ ਸੈੱਟ ਕਰਨੀ ਚਾਹੀਦੀ ਹੈ, ਤੂੰ ਆਪਣੀਆਂ ਬੇਟੀਆਂ ਨੂੰ ਸਕੂਲ ਭੇਜ. ਦ ਨਾਈਟ ਵੈਨ ਰਾਮਲਾਲ ਕੰਸਲਟਡ ਹਿਸ ਵਾਈਫ ਸ਼ੀ ਕ੍ਰਾਈਡ, ਆਰ ਯੂ ਕ੍ਰੇਜ਼ੀ, ਇਫ ਗਰਲਸ ਗੋ ਟੂ ਸਕੂਲ ਹੂ ਵਿਲ ਮੈਰੀ ਦੈਮ. ਰਾਮਲਾਲ ਨੇ ਆਪਣੀ ਵਾਈਫ ਨੂੰ ਕਿਹਾ, ਤਹਿਸੀਲਦਾਰ ਇੱਦਾਂ ਕਹਿ ਕੇ ਗਿਆ ਹੈਗਾ, ਆਪਾਂ ਨੂੰ ਆਪਣੀਆਂ ਬੇਟੀਆਂ ਨੂੰ ਸਕੂਲ ਭੇਜਣਾ ਚਾਹੀਦਾ, ਕਿਉਂਕਿ ਮੰਗਲਾ ਦੀ ਮੈਰਿਜ ਹੋਈ ਸੀ ਤਾਂ ਚੰਪਾ ਤੇ Bholi ਦੋਵੇਂ ਹਲੇ ਸੀ ਘਰ ਦੇ ਵਿੱਚ. ਤਾਂ ਉਹਦੀ ਵਾਈਫ ਚੀਕ ਪਈ, ਕਿਉਂ ਤੂੰ ਪਾਗਲ ਹੋ ਗਿਆ, ਜੇ ਕੁੜੀਆਂ ਨੂੰ ਸਕੂਲ ਭੇਜਾਂਗੇ ਇਹਨਾਂ ਨਾਲ ਵਿਆਹ ਕੌਣ ਕਰਾਊਗਾ. ਬਟ ਰਾਮਲਾਲ ਹੈਡ ਨੋਟ ਦ ਕਰੇਜ ਟੂ ਡਿਸਓਬੇ ਦ ਤਹਿਸੀਲਦਾਰ. ਪਰ ਰਾਮਲਾਲ ਦੇ ਵਿੱਚ ਇੰਨੀ ਹਿੰਮਤ ਥੋੜਾ ਸੀ ਕਿ ਉਹ ਤਹਿਸੀਲਦਾਰ ਦੀ ਗੱਲ ਨੂੰ ਨਾ ਮੰਨਦਾ. ਐਟ ਲਾਸਟ ਹਿਸ ਵਾਈਫ ਸੈਡ, ਆਈ ਵਿਲ ਟੈਲ ਯੂ ਵਾਟ ਟੂ ਡੂ. ਫਾਈਨਲੀ ਉਹਦੀ ਵਾਈਫ ਕਹਿੰਦੀ, ਚੱਲ ਕਹਿੰਦੀ, ਹੁਣ ਮੈਂ ਦੱਸਦੀ ਹਾਂ ਵੀ ਕੀ ਕਰਨਾ. ਸੈਂਡ Bholi ਟੂ ਸਕੂਲ. Bholi ਨੂੰ ਸਕੂਲ ਭੇਜ ਦੇ. ਐਜ਼ ਇਟ ਇਜ਼ ਦੇਅਰ ਇਜ਼ ਲਿਟਲ ਚਾਂਸ ਆਫ ਹਰ ਗੈਟਿੰਗ ਮੈਰਿਡ. ਜਿਵੇਂ ਕਿ ਕਹਿੰਦੇ ਦਿਖਦਾ ਹੀ ਹੈ ਇਹਦਾ ਵਿਆਹ ਵੀ ਹੋਣ ਦੇ ਤਾਂ ਕੋਈ ਚਾਂਸ ਹੈ ਨਹੀਂ ਗੇ. ਵਿਦ ਹਰ ਅਗਲੀ ਫੇਸ ਐਂਡ ਲੈਕ ਆਫ ਸੈਂਸ, ਨਾ ਇਹਨੂੰ ਅਕਲ ਹੈ ਨਾ ਇਹਦਾ ਫੇਸ ਵੀ ਬਦਸੂਰਤ ਹੈਗਾ, ਇਹਦੇ ਨਾਲ ਵਿਆਹ ਕੌਣ ਕਰੇਗਾ. ਲੈਟ ਦ ਟੀਚਰਸ ਐਟ ਸਕੂਲ ਵਰੀ ਅਬਾਊਟ ਹਰ. ਆਪੇ ਟੀਚਰਸ ਦੇਖਣਗੇ ਇਹਨੂੰ, ਉੱਥੇ ਟੀਚਰਸ ਦੇ ਪੱਲੇ ਨੂੰ ਪਾਇਆ, ਇਹਨੂੰ ਸਕੂਲ ਭੇਜ ਦੇ. ਦ ਨੈਕਸਟ ਡੇ ਰਾਮਲਾਲ ਕਾਟ Bholi ਬਾਈ ਦਾ ਹੈਂਡ ਐਂਡ ਸੈਡ, ਕਮ ਵਿਦ ਮੀ, ਆਈ ਵਿਲ ਟੇਕ ਯੂ ਟੂ ਸਕੂਲ. ਅਗਲੇ ਦਿਨ ਰਾਮਲਾਲ ਨੇ Bholi ਦਾ ਹੱਥ ਫੜਿਆ ਤੇ ਉਹਨੂੰ ਕਿਹਾ, ਕਹਿੰਦਾ ਮੇਰੇ ਨਾਲ ਆ, ਤੈਨੂੰ ਮੈਂ ਸਕੂਲ ਲੈ ਕੇ ਜਾਵਾਂਗਾ. Bholi ਵਾਸ ਫਰਾਈਟਨਡ. Bholi ਡਰ ਗਈ. ਸ਼ੀ ਡਿਡਨਟ ਨੋ ਵਾਟ ਆ ਸਕੂਲ ਵਾਸ ਲਾਈਕ. ਉਹਨੂੰ ਤਾਂ ਪਤਾ ਹੀ ਨਹੀਂ ਸੀ ਕਿ ਸਕੂਲ ਕੀ ਹੁੰਦਾ. ਸ਼ੀ ਰਿਮੈਂਬਰਡ ਹਾਊ ਆ ਫਿਊ ਡੇਜ਼ ਅਗੋ ਦੇਅਰ ਓਲਡ ਖਾਓ ਲਕਸ਼ਮੀ ਹੈਡ ਬੀਨ ਟਰਨਡ ਆਊਟ ਆਫ ਦਾ ਹਾਊਸ ਐਂਡ ਸੋਲ. ਉਹਨੂੰ ਸਿਰਫ ਇੰਨਾ ਯਾਦ ਸੀ, ਕੁਝ ਦਿਨ ਪਹਿਲਾਂ ਉਹਨਾਂ ਦੀ ਜਿਹੜੀ ਪੁਰਾਣੀ ਗਾਂ ਸੀਗੀ ਲਕਸ਼ਮੀ, ਉਹਨੂੰ ਘਰੋਂ ਬਾਹਰ ਇੱਦਾਂ ਹੀ ਕੱਢਿਆ ਗਿਆ ਸੀਗਾ ਫੜ ਕੇ ਤੇ ਵੇਚ ਦਿੱਤਾ ਗਿਆ ਸੀ. ਨਨ ਨਨ ਨੋ ਨੋ ਨੋ, ਸ਼ੀ ਸ਼ਾਊਟਡ ਇਨ ਟੈਰਰ. ਉਹ ਡਰ ਕੇ ਚੀਕਾਂ ਮਾਰਨ ਲੱਗ ਪਈ. ਪੁਲਡ ਹਰ ਹੈਂਡ ਅਵੇ ਫਰੋਮ ਹਰ ਫਾਦਰਸ ਗ੍ਰਿਪ ਤੇ ਆਪਣੇ ਪਿਤਾ ਕੋਲੋਂ ਆਪਣਾ ਹੱਥ ਛੁਡਾ ਲਿਆ. ਵਾਟ ਇਜ਼ ਦ ਮੈਟਰ ਵਿਦ ਯੂ, ਯੂ ਫੂਲ, ਸ਼ਾਊਟਡ ਰਾਮਲਾਲ. ਰਾਮਲਾਲ ਚਿੱਲਾਇਆ, ਕਹਿੰਦਾ ਮੂਰਖ ਤੈਨੂੰ ਕੀ ਹੋਇਆਗਾ, ਆਮ ਓਨਲੀ ਟੇਕਿੰਗ ਯੂ ਟੂ ਸਕੂਲ, ਮੈਂ ਤੈਨੂੰ ਸਕੂਲ ਲੈ ਕੇ ਜਾ ਰਿਹਾ. ਦੈਨ ਹੀ ਟੋਲਡ ਹਿਸ ਵਾਈਫ, ਲੈਟ ਹਰ ਵੀਅਰ ਸਮ ਡੀਸੈਂਟ ਕਲੋਥਸ ਟੂਡੇ. ਕਹਿੰਦਾ ਅੱਜ ਇਹਦੇ ਕੋਈ ਚੱਜ ਦੇ ਕੱਪੜੇ ਪਾ ਦਿਓ, ਐਲਸ ਵਾਟ ਵਿਲ ਦ ਟੀਚਰਸ ਐਂਡ ਦ ਅਦਰ ਗਰਲਸ ਥਿੰਕ ਆਫ ਅਸ ਵੈਨ ਦੇ ਸੀ ਹਰ. ਨਹੀਂ ਤਾਂ ਕਹਿੰਦਾ ਅਧਿਆਪਕ ਤੇ ਬਾਕੀ ਕੁੜੀਆਂ ਕੀ ਸੋਚਣਗੀਆਂ ਜੇ ਇਹਦੇ ਸਹੀ ਕੱਪੜੇ ਨਾ ਪਾਏ ਤਾਂ. ਨਾਓ ਕਲੋਥਸ ਹੈਡ ਨੈਵਰ ਬੀਨ ਮੇਡ ਫੋਰ Bholi. ਹੁਣ Bholi ਨੂੰ ਤਾਂ ਅੱਜ ਤੱਕ ਕਦੇ ਕੋਈ ਕੱਪੜਾ ਮਿਲਿਆ ਹੀ ਨਹੀਂ ਸੀ ਨਵਾਂ. ਨਿਊ ਕਲੋਥਸ ਉਹਨੂੰ ਕਦੇ ਨਹੀਂ ਸੀ ਮਿਲੇ. ਓਲਡ ਡਰੈਸਿਸ ਆਫ ਹਰ ਸਿਸਟਰਸ ਵਰ ਪਾਸਡ ਔਨ ਟੂ ਹਰ. ਉਹਦੀਆਂ ਭੈਣਾਂ ਦੀਆਂ ਜਿਹੜੀਆਂ ਪੁਰਾਣੀਆਂ ਡਰੈਸਿਸ ਸੀ ਉਹਦੇ ਤੱਕ ਪਹੁੰਚਾ ਦਿੱਤੀਆਂ ਜਾਂਦੀਆਂ ਸੀ. ਨੋ ਵਨ ਕੇਅਰ ਟੂ ਮੈਂਡ ਔਰ ਵਾਸ਼ ਹਰ ਕਲੋਥਸ. ਇੱਥੋਂ ਤੱਕ ਕਿ ਉਹਦੇ ਕੱਪੜਿਆਂ ਨੂੰ ਸਿਉਣਾ, ਜੇ ਕਿਤੋਂ ਫਟ ਗਈ ਤਾਂ ਉਹ ਫਟੇ ਹੀ ਰਹਿੰਦੇ ਸੀਗੇ. ਉਹਦੇ ਕੱਪੜਿਆਂ ਨੂੰ ਧੋਣ ਦੀ ਵੀ ਕੋਈ ਖੇਚਲਾ ਨਹੀਂ ਸੀ ਕਰਦਾ. ਬਟ ਟੂਡੇ ਸ਼ੀ ਵਾਜ਼ ਲੱਕੀ ਟੂ ਰਿਸੀਵ ਅ ਕਲੀਨ ਡਰੈਸ ਵਿਚ ਹੈਡ ਸ਼ਰੰਕ ਆਫਟਰ ਮੈਨੀ ਵਾਸ਼ਿੰਗਸ ਐਂਡ ਨੋ ਲੋਂਗਰ ਫਿਟਡ ਚੰਪਾ. ਪਰ ਅੱਜ ਉਹ ਕਾਫੀ ਲੱਕੀ ਸੀ ਕਿ ਉਹਨੂੰ ਇੱਕ ਸਾਫ਼ ਸੁਥਰੀ ਧੋਤੀ ਹੋਈ ਡਰੈਸ ਮਿਲੀ.
ਇਹ ਡਰੈਸ ਚੰਪਾ ਦੀ ਸੀਗੀ ਜੋ ਕਈ ਵਾਰ ਧੋਣ ਤੋਂ ਬਾਅਦ ਸ਼੍ਰਿੰਕ ਹੋ ਗਈ ਸੀ, ਛੋਟੀ ਰਹਿ ਗਈ ਸੀ ਤੇ ਹੁਣ ਚੰਪਾ ਨੂੰ ਮੇਚ ਨਹੀਂ ਸੀ ਆਉਂਦੀ। ਸ਼ੀ ਵਾਜ਼ ਇਵਨ ਬੇਥਡ ਐਂਡ ਆਇਲ ਵਾਜ਼ ਰਬਡ ਇਨਟੂ ਹਰ ਡਰਾਈ ਐਂਡ ਮੈਟਡ ਹੇਅਰ। ਉਹਨੂੰ ਨਮਾਇਆ ਵੀ ਗਿਆ ਤੇ ਉਹਦੇ ਖੁਸ਼ਕ ਰੁੱਖੇ ਵਾਲਾਂ ਦੇ ਵਿੱਚ ਤੇਲ ਵੀ ਚਸਿਆ ਗਿਆ। ਓਨਲੀ ਦੈਨ ਡਿਡ ਸ਼ੀ ਬਿਗਨ ਟੂ ਬਿਲੀਵ ਦੈਟ ਸ਼ੀ ਵਾਜ਼ ਬੀਇੰਗ ਟੇਕਨ ਟੂ ਅ ਪਲੇਸ ਬੈਟਰ ਦੈਨ ਹਰ ਹੋਮ। ਹੌਲੀ ਹੌਲੀ ਉਹਨੂੰ ਲੱਗਣ ਲੱਗਿਆ ਕਿ ਸ਼ਾਇਦ ਮੈਨੂੰ ਕਿਸੇ ਅਜਿਹੀ ਜਗ੍ਹਾ ਤੇ ਲਿਜਾਇਆ ਜਾ ਰਿਹਾ ਜੋ ਇਸ ਘਰ ਦੇ ਨਾਲੋਂ ਜ਼ਿਆਦਾ ਵਧੀਆ ਹੋਏਗੀ, ਤਾਂ ਹੀ ਉਹ ਨਵਾਇਆ ਧਵਾਇਆ ਜਾ ਰਿਹਾ, ਨਵੇਂ ਕੱਪੜੇ ਪਾਏ ਜਾ ਰਹੇ। ਵੈਨ ਦੇ ਰੀਚ ਦ ਸਕੂਲ ਦ ਚਿਲਡਰਨ ਵਰ ਆਲਰੇਡੀ ਇਨ ਦੇਅਰ ਕਲਾਸ ਰੂਮਸ। ਜਦੋਂ ਉਹ ਸਕੂਲ ਪਹੁੰਚੇ ਬੱਚੇ ਸਾਰੇ ਕਲਾਸਾਂ ਦੇ ਵਿੱਚ ਜਾ ਚੁੱਕੇ ਸੀ। ਰਾਮ ਲਾਲ ਹੈਂਡਡ ਓਵਰ ਹਿਸ ਡਾਟਰ ਟੂ ਦ ਹੈੱਡ ਮਿਸਟਰੈਸ। ਰਾਮ ਲਾਲ ਨੇ ਮੁੱਖ ਅਧਿਆਪਿਕਾ ਨੂੰ ਕੋਲੇ ਆਪਣੀ ਬੇਟੀ ਨੂੰ ਸੌਂਪਿਆ। ਲੈਫਟ ਅਲੋਨ ਦ ਪੂਅਰ ਗਰਲ ਲੁਕਡ ਅਬਾਊਟ ਹਰ ਵਿਦ ਫੀਅਰ ਲੇਡਨ ਆਈਜ਼। ਤੇ ਰਾਮ ਲਾਲ ਚਲਾ ਗਿਆ, ਹੁਣ ਉਹ ਕੱਲੀ ਰਹਿ ਗਈ। ਵਿਚਾਰੀ ਕੁੜੀ ਆਲੇ ਦੁਆਲੇ ਡਰੀਆਂ ਡਰੀਆਂ ਅੱਖਾਂ ਨਾਲ ਦੇਖ ਰਹੀ ਸੀ। ਦੇਰ ਵਰ ਸੈਵਰਲ ਰੂਮਸ ਐਂਡ ਇਨ ਈਚ ਰੂਮ ਗਰਲਸ ਲਾਈਕ ਹਰ ਸਕੁਐਟਡ ਔਨ ਮੈਟਸ। ਬਹੁਤ ਸਾਰੇ ਕਮਰੇ ਸੀਗੇ ਔਰ ਸਾਰੇ ਕਮਰਿਆਂ ਦੇ ਵਿੱਚ ਕੁੜੀਆਂ ਉਹਦੇ ਵਰਗੀਆਂ ਕੁੜੀਆਂ, ਛੋਟੀਆਂ ਕੁੜੀਆਂ ਮੈਟਸ ਦੇ ਉੱਪਰ ਬੈਠੀਆਂ ਸੀ। ਸਕੁਐਟਡ ਹੁੰਦਾ ਬੇਟੇ ਚੌਂਕੜੀ ਮਾਰ ਕੇ ਬੈਠਣਾ, ਚੌਂਕੜੀ ਮਾਰ ਕੇ ਬੈਠੀਆਂ ਸੀ। ਰੀਡਿੰਗ ਫਰੋਮ ਬੁੱਕਸ ਔਰ ਰਾਈਟਿੰਗ ਔਨ ਸਲੇਟਸ, ਕਿਤਾਬਾਂ ਤੋਂ ਪੜ੍ਹ ਰਹੀਆਂ ਸੀ ਜਾਂ ਸਲੇਟਾਂ ਦੇ ਉੱਪਰ ਲਿਖ ਰਹੀਆਂ ਸੀ। ਹੈੱਡ ਮਿਸਟਰੈਸ ਆਸਕਡ ਭੋਲੀ ਟੂ ਸਿਟ ਡਾਊਨ ਇਨ ਅ ਕਾਰਨਰ ਇਨ ਵਨ ਆਫ ਦ ਕਲਾਸ ਰੂਮਸ। ਹੈੱਡ ਮਿਸਟਰੈਸ ਨੇ ਭੋਲੀ ਨੂੰ ਇੱਕ ਕਲਾਸ ਰੂਮ ਦੇ ਵਿੱਚ ਇੱਕ ਖੁੰਝੇ ਦੇ ਵਿੱਚ ਬੈਠਣ ਲਈ ਕਹਿ ਦਿੱਤਾ। ਭੋਲੀ ਡਿਡਨਟ ਨੋ ਵਟ ਐਗਜੈਕਟਲੀ ਅ ਸਕੂਲ ਵਾਜ਼ ਲਾਈਕ ਐਂਡ ਵਟ ਹੈਪਨਡ ਦੇਅਰ। ਭੋਲੀ ਨੂੰ ਪਤਾ ਨਹੀਂ ਸੀਗਾ ਵੀ ਸਕੂਲ ਕੀ ਹੁੰਦਾ ਹੈਗਾ ਤੇ ਉੱਥੇ ਕੀ ਹੁੰਦਾ ਹੈਗਾ, ਸਕੂਲ 'ਚ ਕੀ ਕਰਦੇ ਨੇ। ਬਟ ਸ਼ੀ ਵਾਜ਼ ਗਲੈਡ ਟੂ ਫਾਈਂਡ ਸੋ ਮੈਨੀ ਗਰਲਸ ਆਲਮੋਸਟ ਆਫ ਹਰ ਓਨ ਏਜ ਪ੍ਰੈਜ਼ੈਂਟ ਦੇਅਰ। ਪਰ ਹੁਣ ਇੱਕ ਗੱਲ ਦੀ ਖੁਸ਼ੀ ਸੀ ਕਿ ਉੱਥੇ ਕਿੰਨੀਆਂ ਹੀ ਕੁੜੀਆਂ ਸੀ ਜਿਹੜੀਆਂ ਉਹਦੀ ਏਜ ਦੀਆਂ ਸੀ, ਉਹਦੇ ਜਿਹੜੀਆਂ ਸੀ। ਸ਼ੀ ਹੋਪ ਦੈਟ ਵਨ ਆਫ ਦੀਸ ਗਰਲਸ ਮਾਈਟ ਬਿਕਮ ਹਰ ਫਰੈਂਡ। ਤੇ ਉਹਨੂੰ ਉਮੀਦ ਸੀ ਕਿ ਇਹਨਾਂ 'ਚੋਂ ਕੋਈ ਨਾ ਕੋਈ ਇੱਕ ਕੁੜੀ ਉਹਦੀ ਸਹੇਲੀ ਬਣੇਗੀ। ਦ ਲੇਡੀ ਟੀਚਰ ਵਾਜ਼ ਹੂ ਵਾਜ਼ ਇਨ ਦ ਕਲਾਸ ਵਾਜ਼ ਸੇਇੰਗ ਸਮਥਿੰਗ ਟੂ ਦ ਗਰਲਸ, ਬਟ ਭੋਲੀ ਕੁਡ ਅੰਡਰਸਟੈਂਡ ਨਥਿੰਗ। ਕਲਾਸ ਦੇ ਵਿੱਚ ਇੱਕ ਟੀਚਰ ਸੀ, ਉਹ ਕੁੜੀਆਂ ਨੂੰ ਕੁਝ ਸਮਝਾ ਰਹੀ ਸੀ, ਕੁਝ ਕਹਿ ਰਹੀ ਸੀ, ਪਰ ਭੋਲੀ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ। ਸ਼ੀ ਲੁਕਡ ਐਟ ਦ ਪਿਕਚਰਸ ਔਨ ਦ ਵਾਲ, ਉਹ ਤਾਂ ਕੰਧਾਂ ਦੇ ਉੱਪਰ ਬਣੀਆਂ ਤਸਵੀਰਾਂ ਨੂੰ ਦੇਖ ਰਹੀ ਸੀ। ਦ ਕਲਰਸ ਫੈਸੀਨੇਟਡ ਹਰ, ਜਿਹੜੇ ਕਲਰ ਸੀਗੇ ਉਹਨੂੰ ਬੜਾ ਅਟਰੈਕਟ ਕਰ ਰਹੇ ਸੀਗੇ। ਦ ਹਾਰਸ ਵਾਜ ਬਰਾਊਨ ਜਸਟ ਲਾਈਕ ਦ ਹਾਰਸ ਔਨ ਵਿਚ ਦ ਤਹਿਸੀਲਦਾਰ ਹੈਡ ਕਮ ਟੂ ਵਿਜ਼ਿਟ ਦੇਅਰ ਵਿਲੇਜ। ਹਾਰਸ ਨੂੰ ਦੇਖ ਰਹੀ ਹੈ, ਬਰਾਊਨ ਕਲਰ ਦਾ ਹਾਰਸ ਕੰਧ ਦੇ ਉੱਪਰ ਬਣਿਆ ਹੋਇਆ ਹੈਗਾ, ਉੱਦਾਂ ਦਾ ਹੀ ਹਾਰਸ ਜਿਹਦੇ ਉੱਪਰ ਚੜ੍ਹ ਕੇ ਤਹਿਸੀਲਦਾਰ ਪਿੰਡ 'ਚ ਆਉਂਦਾ ਹੁੰਦਾ। ਗੋਟ ਵਾਜ ਬਲੈਕ ਲਾਈਕ ਦ ਗੋਟ ਆਫ ਦੇਅਰ ਨੇਬਰ। ਫਿਰ ਉਹਨੇ ਇੱਕ ਗੋਟ ਦੇਖੀ, ਉਹ ਬਲੈਕ ਸੀ ਬਿਲਕੁਲ ਉੱਦਾਂ ਹੀ ਜਿੱਦਾਂ ਗਵਾਂਢੀਆਂ ਦੀ ਬੱਕਰੀ ਕਾਲੀ ਸੀ। ਪੈਰਟ ਵਾਜ ਗ੍ਰੀਨ ਲਾਈਕ ਦ ਪੈਰਟ ਸ਼ੀ ਹੈਡ ਸੀਨ ਇਨ ਦ ਮੈਂਗੋ ਆਰਚਰਡ। ਪੈਰਟ ਗ੍ਰੀਨ ਬਣੇ ਹੋਏ ਸੀਗੇ ਬਿਲਕੁਲ ਉੱਦਾਂ ਦੇ ਪੈਰਟਸ ਜਿਹੜੇ ਕਿ ਉਹ ਅੰਬਾਂ ਦੇ ਬਾਗਾਂ 'ਚ ਦੇਖਦੀ ਸੀ। ਕਾਓ ਵਾਜ ਜਸਟ ਲਾਈਕ ਦੇਅਰ ਲਕਸ਼ਮੀ। ਤੇ ਕਾਓ ਨੂੰ ਦੇਖ ਕੇ ਉਹਨੂੰ ਲੱਗਿਆ ਇਹ ਬਿਲਕੁਲ ਸਾਡੀ ਲਕਸ਼ਮੀ ਵਰਗੀ ਹੈ। ਸਡਨਲੀ ਭੋਲੀ ਨੋਟਿਸ ਦੈਟ ਦ ਟੀਚਰ ਵਾਜ ਸਟੈਂਡਿੰਗ ਬਾਈ ਹਰ ਸਾਈਡ ਸਮਾਈਲਿੰਗ ਇਟ ਹਰ। ਅਚਾਨਕ ਭੋਲੀ ਨੂੰ ਲੱਗਿਆ ਕਿ ਟੀਚਰ ਉਹਦੇ ਕੋਲ ਖੜੀ ਹੈ ਤੇ ਉਹਦੇ ਵੱਲ ਦੇਖ ਕੇ ਮੁਸਕਰਾ ਰਹੀ ਹੈ। ਵਟਸ ਯੂਅਰ ਨੇਮ ਲਿਟਲ ਵਨ, ਛੋਟੇ ਬੱਚੇ ਤੇਰਾ ਨਾਮ ਕੀ ਹੈ? ਵੋ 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 ਸ਼ੀ ਕੁਡ ਸਟੈਮਰ ਨੋ ਫਰਦਰ ਦੈਨ ਦੈਟ। ਤੇ ਕਿਉਂਕਿ ਉਹ ਡਰਦੀ ਸੀਗੀ, ਡਰਦੀ ਉਹ ਬੋਲ ਨਹੀਂ ਸੀ ਪਾਉਂਦੀ ਹੈਗੀ, ਹੁਣ ਵੀ ਉਹ ਵੋ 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 ਕਹਿ ਕੇ ਚੁੱਪ ਕਰ ਗਈ, ਉਹ ਤੋਂ ਅੱਗੇ ਬੋਲਿਆ ਨਹੀਂ ਗਿਆ। ਦੈਨ ਸ਼ੀ ਬਿਗਿਨ ਟੂ ਕ੍ਰਾਈ, ਫਿਰ ਉਹਨੇ ਰੋਣਾ ਸ਼ੁਰੂ ਕਰ, ਟੀਅਰਸ ਫਲੋਡ ਫਰੋਮ ਹਰ ਆਈਜ਼ ਇਨ ਦ ਹੈਲਪਲੈਸ ਫਲੱਡ। ਹੜ ਦੀ ਤਰ੍ਹਾਂ ਉਹਦੀਆਂ ਅੱਖਾਂ 'ਚੋਂ ਪਾਣੀ ਵਹੀ ਜਾ ਰਿਹਾ ਸੀ। ਸ਼ੀ ਕੈਪਟ ਹਰ ਹੈਡ ਡਾਊਨ ਐਜ਼ ਸ਼ੀ ਸੈਟ ਇਨ ਦ ਕਾਰਨਰ। ਕਾਰਨਰ ਦੇ ਵਿੱਚ ਬੈਠੀ ਸਿਰ ਨੀਵਾਂ ਕਰਕੇ ਰੋਇੰਗ ਗਈ, ਨੋਟ ਡੇਅਰਿੰਗ ਟੂ ਲੁੱਕ ਅਪ ਐਟ ਦ ਗਰਲਸ ਹੂ ਸ਼ੀ ਨਿਊ ਵਰ ਸਟਿਲ ਲਾਫਿੰਗ ਐਟ ਹਰ। ਉਹ 'ਚ ਇੰਨੀ ਹਿੰਮਤ ਨਹੀਂ ਸੀ ਕਿ ਸਿਰ ਚੁੱਕ ਕੇ ਉੱਪਰ ਕੁੜੀਆਂ ਵੱਲ ਦੇਖ ਸਕੇ, ਕਿਉਂਕਿ ਕੁੜੀਆਂ ਸਾਰੀਆਂ ਉਹਦੇ ਉੱਪਰ ਹੱਸੀ ਜਾ ਰਹੀਆਂ ਸੀ। ਵੈਨ ਦ ਸਕੂਲ ਬੈਲ ਰੈਂਗ ਆਲ ਦ ਗਰਲਸ ਸਕਰੀਡ ਆਊਟ ਆਫ ਦ ਕਲਾਸ ਰੂਮਸ। ਬੈਲ ਵੱਜੀ, ਘੰਟੀ ਵੱਜੀ, ਸਾਰੀਆਂ ਕੁੜੀਆਂ ਜਲਦੀ ਨਾਲ ਸਕਰੀਡ ਹੁੰਦਾ ਬੇਟੇ ਭੱਜ ਕੇ ਦੌੜ ਕੇ ਬਾਹਰ ਨਿਕਲਣਾ। ਕਲਾਸਾਂ ਦੇ ਵਿੱਚੋਂ ਕੁੜੀਆਂ ਦੌੜ ਕੇ ਬਾਹਰ ਨਿਕਲੀਆਂ, ਬਟ ਭੋਲੀ ਡੇਅਰ ਨੋਟ ਲੀਵ ਹਰ ਕਾਰਨਰ। ਪਰ ਭੋਲੀ ਕਾਰਨਰ 'ਚੋਂ ਉੱਠੀ ਨਹੀਂ, ਉਹ ਉਸੇ ਖੁੰਝੇ 'ਚ ਬੈਠੀ ਰਹੀ। ਹਰ ਹੈਡ ਸਟਿਲ ਲੋਅਰਡ ਸ਼ੀ ਕੈਪਟ ਔਨ ਸੋਬਿੰਗ। ਹਾਲੇ ਵੀ ਉਹਨੇ ਸਿਰ ਨੀਵਾਂ ਕੀਤਾ ਹੋਇਆ ਸੀ, ਹਾਲੇ ਵੀ ਉਹ ਹੌਂਕੀ ਲਈ ਜਾ ਰਹੀ ਸੀ। ਭੋਲੀ, ਦ ਟੀਚਰਸ ਵੋਇਸ ਵਾਜ਼ ਸੋ ਸੌਫਟ ਐਂਡ ਸੂਦਿੰਗ। ਟੀਚਰ ਨੇ ਆਵਾਜ਼ ਦਿੱਤੀ ਭੋਲੀ, ਤੇ ਟੀਚਰ ਦੀ ਆਵਾਜ਼ ਇੰਨੀ ਸੌਫਟ ਸੀ, ਸੂਦਿੰਗ। ਇਨ ਆਲ ਹਰ ਲਾਈਫ ਸ਼ੀ ਹੈਡ ਨੈਵਰ ਬੀਨ ਕਾਲਡ ਲਾਈਕ ਦੈਟ। ਅੱਜ ਤੱਕ ਇੰਨੇ ਪਿਆਰ ਨਾਲ ਉਹਦਾ ਨਾਮ ਕਿਸੇ ਨੇ ਨਹੀਂ ਸੀ ਲਿਆ। ਇਟ ਟਚਡ ਹਰ ਹਾਰਟ, ਉਹਨੂੰ ਉਹਦੇ ਦਿਲ ਨੂੰ ਇਹ ਗੱਲ ਛੂ ਗਈ। ਗੈਟ ਅਪ, ਇਟ ਵਾਜ਼ ਨੋਟ ਅ ਕਮਾਂਡ ਬਟ ਜਸਟ ਅ ਫਰੈਂਡਲੀ ਸੁਜੈਸ਼ਨ। ਭੋਲੀ ਗੋਟ ਅਪ, ਟੀਚਰ ਨੇ ਕਿਹਾ ਖੜੀ ਹੋ। ਇਹ ਕੋਈ ਹੁਕਮ ਨਹੀਂ ਸੀਗਾ, ਠੀਕ ਹੈ, ਜਿਵੇਂ ਕੋਈ ਪਿਆਰ ਨਾਲ ਕਿਸੇ ਨੂੰ ਸੁਜੈਸਟ ਕਰ ਰਿਹਾ ਹੋਵੇ। ਚੱਲ ਖੜੀ ਹੋ। ਭੋਲੀ ਗੋਟ ਅਪ, ਭੋਲੀ ਖੜੀ ਹੋ, ਨਾਓ ਟੈਲ ਮੀ ਯੋਰ ਨੇਮ, ਹੁਣ ਤੇਰਾ ਨਾਮ ਦੱਸ। ਸਵੈਟ ਬਰੋਕ ਆਊਟ ਓਵਰ ਹਰ ਹੋਲ ਬੋਡੀ, ਪਸੀਨਾ ਆ ਗਿਆ ਉਹਨੂੰ ਘਬਰਾਹਟ ਦੇ ਵਿੱਚ, ਉਹਦਾ ਪੂਰਾ ਸਰੀਰ ਪਸੀਨੇ ਨਾਲ ਭਿੱਜ ਗਿਆ। ਵੁੱਡ ਹਰ ਸਟੈਮਰਿੰਗ ਟੰਗ ਅਗੇਨ ਡਿਸਗ੍ਰੇਸ ਹਰ, ਕਿਉਂਕਿ ਉਹਨੂੰ ਪਤਾ ਸੀ ਕਿ ਮੇਰੀ ਤਾਂ ਜ਼ੁਬਾਨ ਮੇਰਾ ਸਾਥ ਹੀ ਨਹੀਂ ਦਿੰਦੀ ਹੈਗੀ, ਮੇਰੀ ਜੀਭ ਫਿਰ ਅਟਕ ਜਾਏਗੀ,
फिर मेरी इंसल्ट होएगी, फिर मैं डिसग्रेस फील करूंगी। फॉर द सेक ऑफ दिस काइंड वुमन हाउएवर शी डिसाइडेड टू मेक एन एफर्ट। पर ये लेडी इतनी काइंड सी टीचर, उन्होंने लगया कि नहीं जे इन्हें पूछा तो मैं जरूर एक बार कोशिश करनी चाहिए। She had such a soothing voice, she would not laugh at her. क्योंकि उन्हें पता था टीचर की आवाज इतनी प्यारी है, एक कट तो कट मेरे से हंसेगी नहीं। भो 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 भो, she began to stammer. Well done, well done, बहुत बढ़िया, बहुत बढ़िया। टीचर encouraged her. Come on, now the full name. The teacher उन्हें encourage कर रही है, हाँ हाँ ठीक है, बहुत बढ़िया, हाँ पूरा नाम दस, बोल। भो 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 भोली। At last, she was able to say it and felt relieved as if it was a great achievement. फाइनली बेटे ओदे कोलों भोली कहा गया ते उन्हों लग्या जिवें बहुत वड्डी अचीवमेंट, बहुत वड्डी उन्हें प्राप्ति कर ली हो। वेल डन, द टीचर पेटेड हर अफेक्शनेटली एंड सेड, पुट द फियर आउट ऑफ योर हार्ट एंड यू विल बी एबल टू स्पीक लाइक एवरीवन एल्स। बहुत वधिया कहिंदी, हुण अपने दिल दे विच्चों सारे डर दूर कर दे, सारे डर कढ दे, तू भी बाकी बच्चों की तरह बोलना शुरू कर दे। भोली लुक्ड अप एज इफ टू आस्क, रियली कहती अच्छा सच्ची, उन्होंने लग रहा, उन्होंने यकीन नहीं सी हो रहा कि मैं बाकी बच्चों की तरह बोल सकती हाँ। यस यस इट विल बी वेरी इजी, हाँ हाँ कहती बहुत सौखा है। यू जस्ट कम टू स्कूल एवरी डे, बस तू स्कूल हर रोज आया कर, विल यू कम? किंतु आएंगी? भोली नॉडेड, भोली ने सिर हिला के हाँ कहा। नो से इट अलाउड, नहीं नहीं कहती, उच्ची बोल के दस मैनू। यस भोली हरसेल्फ वॉज एस्टोनिश दैट शी हैड बीन एबल टू से इट। जदों ने यस कहा, भोली नू खुद हैरानी होगी कि मैं ही किवें बोलता आखर। डिडंट आई टेल यू नॉट टेक दिस बुक, कहने तेन मैं कहा नहीं सी, तेन मैं कहा सी ना कि तू प्रॉपर बोलना शुरू कर देंगी, हुण आ किताब लै। द बुक वॉज फुल ऑफ नाइस पिक्चर्स एंड द पिक्चर्स वर इन द कलर डॉग, कैट, गोट, हॉर्स, पैरट, टाइगर एंड अ काउ लाइक लक्ष्मी, एंड विद एवरी पिक्चर वॉज अ वर्ड इन बिग ब्लैक लेटर्स। ਤਾਂ ਇਹ ਇੱਕ ਨਰਸਰੀ ਬੁੱਕ ਸੀਗੀ ਜਿਹਦੇ ਵਿੱਚ ਬੁੱਕਸ ਬਹੁਤ ਸਾਰੀਆਂ ਪਿਕਚਰਸ ਨੇਗੀਆਂ, ਸਾਰੇ ਜਾਨਵਰਾਂ ਦੀਆਂ ਪਿਕਸ ਨੇਗੀਆਂ, ਅਤੇ ਹਰ ਇੱਕ ਪਿਕਚਰ ਦੇ ਨਾਲ ਇੱਕ ਵੱਡੇ ਅੱਖਰ ਦੇ ਨਾਲ ਲਿਖਿਆ ਹੋਇਆ। ਇਨ ਵਨ ਮੰਥ ਯੂ ਵਿਲ ਬੀ ਏਬਲ ਟੂ ਰੀਡ ਦਿਸ ਬੁੱਕ, ਇੱਕ ਮਹੀਨੇ 'ਚ ਤੂੰ ਇਹ ਕਿਤਾਬ ਪੜ੍ਹਨ ਲੱਗ ਪਵੇਂਗੀ। ਦੈਨ ਆਈ ਵਿਲ ਗਿਵ ਯੂ ਅ ਬਿਗਰ ਬੁੱਕ, ਫਿਰ ਮੈਂ ਇੱਕ ਹੋਰ ਵੱਡੀ ਕਿਤਾਬ ਤੈਨੂੰ ਦੇਵਾਂਗੀ। ਦੈਨ ਅ ਸਟਿਲ ਬਿਗਰ ਵਨ, ਫਿਰ ਉਸ ਤੋਂ ਬਾਅਦ ਇੱਕ ਹੋਰ ਵੱਡੀ ਕਿਤਾਬ। ਇਨ ਟਾਈਮ ਯੂ ਵਿਲ ਬੀ ਮੋਰ ਲਰਨ ਦੈਨ ਐਨੀਵਨ ਐਲਸ ਇਨ ਦ ਵਿਲੇਜ, ਤੇਰੇ ਪਿੰਡ ਦੇ ਵਿੱਚ ਫਿਰ ਤੇਰੇ ਨਾਲੋਂ ਵੱਧ ਪੜ੍ਹਿਆ ਲਿਖਿਆ ਕੋਈ ਨਹੀਂ ਹੋਏਗਾ, ਤੂੰ ਸਭ ਤੋਂ ਵੱਧ ਪੜ੍ਹ ਲਿਖ ਜਾਏਂਗੀ। Then no one will ever be able to laugh at you. Phir koi tere te hasega nahi. People will listen to you with respect. Lok puri satikar de naal teri gal suniya karnge. You will be able to speak without the slightest stammer. Te phir bolde hoye tu haklaengi bhi nahi. Teri stammering bhi khatam ho jayegi. Understand? Samajh aa gaye? Now go home. Hun ghar ja. Come back early tomorrow morning. Te kal nu savere jaldi aai. Bholi felt as if suddenly all the bells in the village temple were ringing and the trees in front of the schoolhouse had blossomed into big red flowers. Bholi nu aidan lagya jive pind de mandir diyan sariyan ghantiyan vajj riyan hon te sare jehde darakht nege school de vich unna de upar vadde laal phul lehra rahe hon. Her heart was throbbing with a new hope and a new life. Ode andar ik navi umeed, ik navi zindagi jehdi si oh panap rahi si. Thus the years passed. Ed the saal langde gaye. The village became a small town. Pind hun pind nahi si riya, ik chota jiha kasba ban gaya si. Little primary school became a high school. Chota primary school high school ban gaya. There were now a cinema under a tin shed and a cotton ginning mill. Ik cinema jada siga oh vi aa gaya pind de vich te ik cotton ginning mill vi lag gayi sigi. The mail train began to stop at the railway station. ਰੇਲਵੇ ਸਟੇਸ਼ਨ ਦੇ ਉੱਪਰ ਟ੍ਰੇਨ ਨੇ ਖੜਨਾ ਸ਼ੁਰੂ ਕਰਤਾ ਸੀ ਤਾਂ ਡਿਵੈਲਪਮੈਂਟ ਸੀ ਇਹ ਵਿਲੇਜ ਦੀ। ਵਨ ਨਾਈਟ ਆਫਟਰ ਡਿਨਰ ਰਾਮ ਲਾਲ ਸੈਡ ਟੂ ਹਿਜ਼ ਵਾਈਫ ਦੈਨ ਸ਼ੈਲ ਆਈ ਐਕਸੈਪਟ ਬਿਸ਼ੰਬਰਸ ਪ੍ਰਪੋਜ਼ਲ। ਹੁਣ ਇੱਕ ਰਾਤ ਰਾਮ ਲਾਲ ਨੇ ਬੈਠੇ ਨੇ ਆਪਣੀ ਵਾਈਫ ਦੇ ਨਾਲ ਸਲਾਹ ਕੀਤੀ, ਕਹਿੰਦਾ ਫਿਰ ਮੈਂ ਬਿਸ਼ੰਬਰ ਦਾ ਪ੍ਰਪੋਜ਼ਲ ਮੰਨ ਲਵਾਂ। ਪ੍ਰਪੋਜ਼ਲ ਹੁੰਦਾ ਹੈਗਾ ਬੇਟੇ ਕਿਸੇ ਦੁਆਰਾ ਆਈ ਹੋਈ ਕੋਈ ਆਪਾਂ ਇਹ ਕਹੀਏ ਕਿ ਕੋਈ ਪ੍ਰਪੋਜ਼ ਕਰਦਾ ਹੈਗਾ ਕਿਸੇ ਕੰਮ ਦੇ ਲਈ ਕੋਈ ਸੁਜੈਸ਼ਨ, ਕਹਿੰਦਾ ਉਹਨੂੰ ਮੈਂ ਮੰਨ ਲਵਾਂ। ਯੈਸ ਸਰਟਨਲੀ, ਹਾਂ ਕਹਿੰਦੀ ਪੱਕਾ। ਭੋਲੀ ਵਿਲ ਬੀ ਲੱਕੀ ਟੂ ਗੈਟ ਸੱਚ ਅ ਵੈਲ ਟੂ ਟੂ ਰਾਈਟ ਫਰੋਮ। ਇਹ ਤਾਂ ਕਹਿੰਦੀ ਭੋਲੀ ਦੀ ਖੁਸ਼ਕਿਸਮਤੀ ਹੋਵੇਗੀ ਜੇ ਇੰਨਾ ਖਾਂਦੇ ਪੀਂਦੇ ਘਰ ਦਾ ਦੁਲਹਾ ਉਹਨੂੰ ਮਿਲਦਾ। ਆ ਬਿਗ ਸ਼ਾਪ ਦੇਖ, ਦੁਕਾਨ ਵੱਡੀ ਹੈ, ਹਾਊਸ ਆਫ ਹਿਸ ਓਨ, ਆਪਣਾ ਘਰ ਹੈਗਾ। ਆਈ ਹੀਅਰ ਸੈਵਰਲ ਥਾਊਜ਼ੈਂਡਸ ਇਨ ਬੈਂਕ, ਬੈਂਕ 'ਚ ਵੀ ਕਾਫੀ ਹਜ਼ਾਰ ਉਹਦੇ ਕੋਲ ਹੈਗਾ ਹੈਗਾ, ਕਾਫੀ ਪੈਸਾ ਹੈਗਾ। ਮੋਰ ਓਵਰ ਹੀ ਇਜ਼ ਨੋਟ ਆਸਕਿੰਗ ਫੋਰ ਐਨੀ ਡਾਊਰੀ, ਸਭ ਤੋਂ ਵੱਡੀ ਗੱਲ ਉਹ ਦਹੇਜ ਨਹੀਂ ਮੰਗ ਰਿਹਾ ਹੈਗਾ। ਦੈਟਸ ਰਾਈਟ, ਬਟ ਹੀ ਇਜ਼ ਨੋਟ ਸੋ ਯੰਗ ਯੂ ਨੋ। ਰਾਮ ਲਾਲ ਕਹਿੰਦਾ ਉਹ ਤਾਂ ਠੀਕ ਹੈ, ਪਰ ਕਹਿੰਦਾ ਦੇਖ ਤੈਨੂੰ ਪਤਾ ਹੈਗਾ ਕਿ ਉਹ ਨੌਜਵਾਨ ਨਹੀਂ ਹੈਗਾ।
ਆਲਮੋਸਟ ਦ ਸੇਮ ਏਜ ਐਸ ਆਈ ਐਮ ਉਹਦੀ ਉਮਰ ਤਾਂ ਮੇਰੇ ਜਿੰਨੀ ਹੈਗੀ ਹੀ ਆਲਸੋ ਲਿੰਪਸ ਤੇ ਉਹ ਲੰਗੜਾ ਕੇ ਵੀ ਤੁਰਦਾ ਹੈਗਾ ਮਤਲਬ ਕੀ ਹੈ ਕਿ ਵਿਸ਼ੰਬਰ ਦਾ ਪ੍ਰਪੋਜ਼ਲ ਤਾਂ ਆਇਆ ਆਪਣੀ ਬੇਟੀ ਦੀ ਮੈਰਿਜ ਦੇ ਲਈ ਪਰ ਤੂੰ ਇਹ ਵੀ ਦੇਖ ਕਿ ਉਹਦੀ ਏਜ ਬਹੁਤ ਵੱਡੀ ਹੈ ਇਸ ਦੇ ਵਿੱਚ ਤਾਂ ਉਹ ਮੇਰੇ ਜਿੱਡਾ ਹੈਗਾ 50 ਸਾਲ ਦਾ ਹੈਗਾ ਹੈਗਾ ਔਰ ਲੰਗੜਾ ਕੇ ਤੁਰਦਾ ਫਿਜ਼ੀਕਲੀ ਵੀ ਫਿੱਟ ਨਹੀਂ ਹੈਗਾ ਮੋਰ ਓਵਰ ਦ ਚਿਲਡਰਨ ਫਰੋਮ ਹਿਸ ਫਸਟ ਵਾਈਫ ਆਰ ਕੁਆਇਟ ਗਰੋਨ ਅਪ ਔਰ ਉਹਦੀ ਪਹਿਲੀ ਵਾਈਫ ਦੇ ਜਿਹੜੇ ਬੱਚੇ ਨੇਗੇ ਉਹ ਵੀ ਤਾਂ ਕਿੱਡੇ ਕਿੱਡੇ ਵੱਡੇ ਬੱਚੇ ਨੇਗੇ ਸੋ ਵਟ ਡਜ਼ ਇਟ ਮੈਟਰ ਦ ਵਾਈਫ ਰਿਪਲਾਈਡ ਵਾਈਫ ਨੇ ਜਵਾਬ ਦਿੱਤਾ ਕਹਿੰਦੀ ਫਿਰ ਕੀ ਫਰਕ ਪੈਂਦਾ ਹੈ 45 or 50 ਇਟ ਇਜ਼ ਨੋ ਗ੍ਰੇਟ ਏਜ ਫੋਰ ਅ ਮੈਨ 45-50 ਸਾਲ ਕਹਿੰਦੀ ਆਦਮੀਆਂ ਦੀ ਕੋਈ ਬਹੁਤੀ ਜ਼ਿਆਦਾ ਉਮਰ ਨਹੀਂ ਹੁੰਦੀ ਵੀ ਆਰ ਲੱਕੀ ਦੈਟ ਹੀ ਇਜ਼ ਫਰੋਮ ਅਨਦਰ ਵਿਲੇਜ ਔਰ ਇਹ ਵੀ ਚੰਗੀ ਗੱਲ ਹੈਗੀ ਕਿ ਉਹ ਕਿਸੇ ਹੋਰ ਪਿੰਡ ਦਾ ਡਜ਼ਨਟ ਨੋ ਅਬਾਊਟ ਹਰ ਪੋਕ ਮਾਰਕਸ ਐਂਡ ਹਰ ਲੈਕ ਆਫ ਸੈਂਸ ਚੰਗੀ ਗੱਲ ਹੈ ਅੱਜ ਤੱਕ ਉਸ ਬੰਦੇ ਨੂੰ ਇਹ ਨਹੀਂ ਪਤਾ ਹੈਗਾ ਕਿ ਇਹਦੇ ਪੂਰੇ ਚਿਹਰੇ ਦੇ ਉੱਪਰ ਮਾਤਾ ਦੇ ਨਿਸ਼ਾਨ ਨੇਗੇ ਅਤੇ ਇਹ ਬੁੱਧੂ ਵੀ ਹੈਗੀ ਹੈ ਲੈਕ ਆਫ ਸੈਂਸ ਇਹਨੂੰ ਅਕਲ ਵੀ ਘੱਟ ਹੈ ਇਫ ਵੀ ਡੋਂਟ ਐਕਸੈਪਟ ਦਿਸ ਪ੍ਰਪੋਜ਼ਲ ਸ਼ੀ ਮੇ ਰਿਮੇਨ ਅਨਮੈਰਿਡ ਆਲ ਹਰ ਲਾਈਫ ਜੇ ਆਪਾਂ ਇਹ ਵਾਲਾ ਪ੍ਰਪੋਜ਼ਲ ਐਕਸੈਪਟ ਨਹੀਂ ਕਰਦੇ ਨਾ ਤਾਂ ਸਾਰੀ ਉਮਰ ਕੁਆਰੀ ਬੈਠੀ ਰਹੇਗੀ ਯੈਸ ਬਟ ਆਈ ਵੋਂਡਰ ਵਟ ਭੋਲੀ ਵਿਲ ਸੇ ਹਾਂ ਕਹਿੰਦਾ ਉਹ ਤਾਂ ਠੀਕ ਹੈ ਪਰ ਮੈਂ ਇਹ ਸੋਚਦਾ ਭੋਲੀ ਕੀ ਕਹੂਗੀ ਵਟ ਵਿਲ ਦ ਵਿਟਲੈਸ ਵਨ ਸੇ ਕਹਿੰਦੇ ਉਹ ਮੂਰਖ ਨੇ ਕੀ ਕਹਿਣਾ ਹੈ ਵਿਟਲੈਸ ਬੇਟੇ ਜਿਹਨੂੰ ਕੋਈ ਅਕਲ ਨਾ ਹੋਵੇ ਬੇਅਕਲ ਉਸ ਬੇਅਕਲ ਨੇ ਕੀ ਕਹਿਣਾ ਸ਼ੀ ਇਜ਼ ਲਾਈਕ ਅ ਡੰਮ ਕਾਓ ਉਹ ਤਾਂ ਇੱਕ ਗੂੰਗੀ ਗਾਂ ਦੀ ਤਰ੍ਹਾਂ ਹੈਗੀ ਮੇ ਬੀ ਯੂ ਆਰ ਰਾਈਟ ਮਟਰਡ ਰਾਮਲਾਲ ਰਾਮਲਾਲ ਕਹਿੰਦਾ ਠੀਕ ਹੈ ਹੋ ਸਕਦਾ ਤੂੰ ਸਹੀ ਕਹਿ ਰਹੀ ਹੋਵੇ ਇਨ ਦ ਅਦਰ ਕਾਰਨਰ ਆਫ ਦ ਕੋਰਟਯਾਰਡ ਭੋਲੀ ਲੇ ਅਵੇਕ ਔਨ ਹਰ ਕੋਟ ਲਿਸਨਿੰਗ ਟੂ ਹਰ ਪੇਰੈਂਟਸ ਵਿਸਪਰਡ ਕਨਵਰਸੇਸ਼ਨ ਵਿਹੜੇ ਦੇ ਵਿੱਚ ਭੋਲੀ ਆਪਣੇ ਬਿਸਤਰੇ ਦੇ ਉੱਪਰ ਜਾਗਦੀ ਪਈ ਸੀ ਤੇ ਆਪਣੇ ਮਾਪਿਆਂ ਦੀ ਗੱਲਬਾਤ ਨੂੰ ਸੁਣ ਰਹੀ ਸੀ ਵਿਸ਼ੰਬਰ ਨਾਥ ਵਾਜ਼ ਵੈਲ ਟੂ ਡੂ ਗਰੋਸਰ ਵਿਸ਼ੰਬਰ ਨਾਥ ਇੱਕ ਵੈਲ ਟੂ ਡੂ ਗਰੋਸਰ ਸੀਗਾ ਹੀ ਕੇਮ ਵਿਦ ਅ ਬਿਗ ਪਾਰਟੀ ਆਫ ਫਰੈਂਡਸ ਐਂਡ ਰਿਲੇਸ਼ਨਸ ਵਿਦ ਹਿਮ ਫੋਰ ਦ ਵੈਡਿੰਗ ਚਲੋ ਵਿਆਹ ਦੇ ਲਈ ਉਹ ਆ ਗਿਆ ਕਾਫੀ ਬਰਾਤ ਆਈ ਉਹਦੇ ਰਿਲੇਟਿਵਸ ਆਏ ਫਰੈਂਡਸ ਆਏ ਅ ਬਰਾਸ ਬੈਂਡ ਪਲੇਇੰਗ ਅ ਪਾਪੂਲਰ ਟਿਊਨ ਫਰੋਮ ਦ ਇੰਡੀਅਨ ਫਿਲਮ ਹੈਡਡ ਦ ਪ੍ਰੋਸੈਸ਼ਨ ਵਿਦ ਅ ਬ੍ਰਾਈਟ ਗਰੂਮ ਰਾਈਡਿੰਗ ਅ ਡੈਕੋਰੇਟਡ ਹਾਰਸ ਘੋੜੇ ਦੇ ਉੱਪਰ ਬੈਠਾ ਹੋਇਆ ਸੀਗਾ ਦੁਲਹਾ ਤੇ ਬੈਂਡ ਵਾਲੇ ਮਿਊਜ਼ਿਕ ਵਜਾ ਰਹੇ ਸੀ ਰਾਮਲਾਲ ਵਾਸ ਓਵਰਜੋਇਡ ਟੂ ਸੀ ਸੱਚ ਪੰਪ ਐਂਡ ਸਪਲੈਂਡਰ ਰਾਮਲਾਲ ਖੁਸ਼ ਹੋ ਗਿਆ ਜਿਨ ਨਿਸ਼ਾਨੋ ਸ਼ੌਕਤ ਦੇ ਨਾਲ ਬਰਾਤ ਆਈ ਸੀ ਹੀ ਹੈਡ ਨੈਵਰ ਡ੍ਰੈਮਡ ਦੈਟ ਹਿਸ ਫੋਰਥ ਡਾਟਰ ਵੁੱਡ ਹੈਵ ਸੱਚ ਅ ਗ੍ਰੈਂਡ ਵੈਡਿੰਗ ਕਿਉਂਕਿ ਉਹਨੇ ਕਦੇ ਸੁਪਨੇ 'ਚ ਵੀ ਨਹੀਂ ਸੀ ਸੋਚਿਆ ਕਿ ਉਹਦੀ ਚੌਥੀ ਬੇਟੀ ਦੀ ਸ਼ਾਦੀ ਇੰਨੇ ਸ਼ਾਨੋ ਸ਼ੌਕਤ ਨਾਲ ਹੋ ਸਕੇਗੀ ਭੋਲੀ ਦੇ ਐਲਡਰ ਸਿਸਟਰਸ ਹੂ ਹੈਡ ਕਮ ਫੋਰ ਦਾ ਓਕੇਜ਼ਨ ਵਰ ਐਨਵਸ ਆਫ ਹਰ ਲੱਕ ਭੋਲੀ ਦੀਆਂ ਵੱਡੀਆਂ ਭੈਣਾਂ ਜੋ ਕਿ ਵਿਆਹ 'ਤੇ ਆਈਆਂ ਹੋਈਆਂ ਸੀਗੀਆਂ ਉਹ ਵੀ ਉਹਦੀ ਕਿਸਮਤ ਦੇ ਉੱਪਰ ਈਰਖਾ ਕਰ ਰਹੀਆਂ ਸੀ ਉਹਨਾਂ ਨੂੰ ਵੀ ਲੱਗ ਰਿਹਾ ਸੀਗਾ ਕਿ ਇਹਨੂੰ ਬੜਾ ਰਿਚ ਅਤੇ ਬੜਾ ਵਧੀਆ ਜੋ ਕਾਰੋਬਾਰ ਹੈ ਉਹ ਮਿਲ ਗਿਆ ਵੈਨ ਦ ਆਸਪੇਸ਼ੀਅਸ ਮੋਮੈਂਟ ਕੇਮ ਦਾ ਪ੍ਰੀ ਸੈਟ ਬ੍ਰਿੰਗ ਦ ਬ੍ਰਾਈਟ ਆਸਪੇਸ਼ੀਅਸ ਮੋਮੈਂਟ ਬੇਟੇ ਜਿਹਨੂੰ ਆਪਾਂ ਇਹ ਕਹਿੰਦੇ ਕਿ ਹਿੰਦੂ ਫੇਥ ਦੇ ਵਿੱਚ ਲਾਵਾਂ ਹੁੰਦੀਆਂ ਨੇਗੀਆਂ ਰਾਈਟ ਤਾਂ ਜਦੋਂ ਲਾਵਾਂ ਦਾ ਟਾਈਮ ਆਇਆ ਤਾਂ ਫੇਰਿਆਂ ਦਾ ਟਾਈਮ ਆਇਆ ਤਾਂ ਪੁਜਾਰੀ ਪੰਡਿਤ ਨੇ ਕਿਹਾ ਕਿ ਦੁਲਹਨ ਨੂੰ ਲੈ ਕੇ ਆਓ ਬੋਲੀ ਕਲੈਡ ਇਨ ਅ ਰੈੱਡ ਸਿਲਕਨ ਬ੍ਰਾਈਡਲ ਡਰੈਸ ਵਾਸ ਲੈਡ ਟੂ ਦ ਬ੍ਰਾਈਡਸ ਪਲੇਸ ਨੀਅਰ ਦ ਸੈਕਰਡ ਫਾਇਰ ਬੋਲੀ ਲਾਲ ਸਿਲਕ ਦੀ ਉਹਨੂੰ ਡਰੈਸ ਪਵਾਈ ਹੋਈ ਸੀਗੀ ਬ੍ਰਾਈਡਲ ਡਰੈਸ ਦੇ ਵਿੱਚ ਸੀ ਤੇ ਉਹਨੂੰ ਦੁਲਹੇ ਦੇ ਨਾਲ ਅਗਨੀ ਦੇ ਕੋਲ ਲਿਆ ਕੇ ਬਿਠਾ ਦਿੱਤਾ ਗਿਆ ਗਾਰਲੈਂਡ ਦ ਬ੍ਰਾਈਡ ਵਨ ਆਫ ਹਿਸ ਫਰੈਂਡਸ ਪ੍ਰੋਮਪਟਡ ਵਿਸ਼ੰਬਰਨਾਥ ਤਾਂ ਵਿਸ਼ੰਬਰਨਾਥ ਦੇ ਇੱਕ ਦੋਸਤ ਨੇ ਉਹਨੂੰ ਕਿਹਾ ਕਹਿੰਦਾ ਮਾਲਾ ਪਹਿਨਾ ਕਹਿੰਦਾ ਦੁਲਹਨ ਜੈਮਾਲਾ ਪਹਿਨਾਓ ਬ੍ਰਾਈਡ ਗਰੂਮ ਲਿਫਟਡ ਦ ਗਾਰਲੈਂਡ ਆਫ ਯੈਲੋ ਮੈਰੀ ਗੋਲਡ ਤਾਂ ਦੁਲਹੇ ਨੇ ਜਿਹੜਾ ਗਾਰਲੈਂਡ ਸੀ ਹਾਰ ਸੀਗਾ ਉਹ ਚੁੱਕਿਆ ਅ ਵਿਮਨ ਸਲਿਪਡ ਬੈਕ ਦ ਸਿਲਕਨ ਵੇਲ ਫਰੋਮ ਬ੍ਰਾਈਡਸ ਫੇਸ ਇੱਕ ਔਰਤ ਨੇ ਭੋਲੀ ਦੇ ਚਿਹਰੇ ਤੋਂ ਜੋ ਉਹਨੇ ਘੁੰਗਟ ਕੀਤਾ ਹੋਇਆ ਸੀ ਵੇਲ ਹੁੰਦਾ ਹੈਗਾ ਬੇਟੇ ਘੁੰਡ ਜੋ ਅੱਗੇ ਦੁਪੱਟਾ ਕੀਤਾ ਹੋਇਆ ਹੁੰਦਾ ਹੈਗਾ ਫੇਸ ਢੱਕਿਆ ਹੋਇਆ ਹੁੰਦਾ ਹੈਗਾ ਤਾਂ ਇੱਕ ਔਰਤ ਨੇ ਦੁਪੱਟਾ ਜਿਹੜਾ ਸੀਗਾ ਉਹਦੇ ਚਿਹਰੇ ਤੋਂ ਪਿੱਛੇ ਖਿੱਚ ਦਿੱਤਾ ਵਿਸ਼ੰਬਰ ਟੁੱਕ ਅ ਕੁਇਕ ਗਲੈਂਸ ਵਿਸ਼ੰਬਰ ਨੇ ਫਟਾਫਟ ਦੇਖਿਆ ਗਾਰਲੈਂਡ ਰਿਮੇਨਡ ਪੋਇਜ਼ਡ ਇਨ ਹਿਸ ਹੈਂਡਸ ਅਤੇ ਉਹਦੇ ਹੱਥਾਂ ਦੇ ਵਿੱਚ ਜਿੱਥੇ ਉਹਨੇ ਹੱਥਾਂ ਦੇ ਵਿੱਚ ਹਾਰ ਚੁੱਕਿਆ ਹੋਇਆ ਸੀ ਉਹਦੇ ਹੱਥ ਉੱਥੇ ਹੀ ਰੁਕ ਗਏ ਬ੍ਰਾਈਡ ਸਲੋਲੀ ਪੁਲਡ ਡਾਊਨ ਦਾ ਵੇਲ ਓਵਰ ਹਰ ਫੇਸ ਅਤੇ ਦੁਲਹਨ ਨੇ ਹੌਲੀ ਹੌਲੀ ਆਪਣਾ ਫੇਸ ਫੇਰ ਦੁਪੱਟੇ ਦੇ ਨਾਲ ਢੱਕ ਲਿਆ ਹੈਵ ਯੂ ਸੀਨ ਹਰ ਸੈਡ ਵਿਸ਼ੰਬਰ ਟੂ ਦ ਫਰੈਂਡ ਨੈਕਸਟ ਟੂ ਹਿਮ ਵਿਸ਼ੰਬਰ ਨੇ ਆਪਣੇ ਕੋਲ ਖੜੇ ਦੋਸਤ ਨੂੰ ਕਿਹਾ ਕਹਿੰਦਾ ਤੂੰ ਦੇਖਿਆ ਕੁੜੀ ਦਾ ਚਿਹਰਾ ਸ਼ੀ ਹੈਜ਼ ਪੋਕ ਮਾਰਕਸ ਔਨ ਹਰ ਫੇਸ ਇਹਦੇ ਤਾਂ ਕਹਿੰਦਾ ਚਿਹਰੇ ਦੇ ਉੱਪਰ ਮਾਤਾ ਦੇ ਨਿਸ਼ਾਨ ਨੇ ਸੋ ਵਟ ਯੂ ਆਰ ਨੋਟ ਯੰਗ ਆਈਦਰ ਤਾਂ ਉਹਦੇ ਦੋਸਤ ਨੇ ਕਿਹਾ ਕਹਿੰਦਾ ਫਿਰ ਕੀ ਹੋ ਗਿਆ ਤੂੰ ਕਿਹੜਾ ਬਹੁਤਾ ਜਵਾਨ ਹੈਗਾ ਤੂੰ ਵੀ ਤਾਂ ਬੁੱਢਾ ਹੋ ਗਿਆ ਹੈਗਾ ਮੇ ਬੀ ਬਟ ਇਫ ਆਈ ਐਮ ਟੂ ਮੈਰੀ ਹਰ ਹਰ ਫਾਦਰ ਮਸਟ ਗਿਵ ਮੀ 5000 ਰੁਪੀਜ਼ ਹੋ ਸਕਦਾ ਕਹਿੰਦਾ ਮੈਂ ਬੁੱਢਾ ਹੋਵਾਂ ਪਰ ਕਹਿੰਦਾ ਜੇ ਕਹਿੰਦਾ ਇਸ ਕੁੜੀ ਨੂੰ ਮੈਂ ਵਿਆਹ ਕੇ ਲਿਜਾਣਾ ਹੈ ਨਾ ਤਾਂ ਇਹਦੇ ਫਾਦਰ ਨੂੰ ਮੈਨੂੰ 5000 ਰੁਪਏ ਦੇਣੇ ਪੈਣਗੇ ਤਾਂ ਮਤਲਬ ਕੀ ਹੈ ਬੇਟੇ ਉਹ ਦਹੇਜ ਮੰਗ ਰਿਹਾ ਹੈਗਾ ਹੁਣ ਉਹ ਇਸ ਚੀਜ਼ ਦੇ ਲਈ ਮੰਗ ਰਿਹਾ ਕਿ ਤੁਹਾਡੀ ਕੁੜੀ ਜਿਹੜੀ ਹੈਗੀ ਉਹ ਬਦਸੂਰਤ ਹੈ ਉਹਦੇ ਚਿਹਰੇ ਉੱਪਰ ਮਾਤਾ ਦੇ ਦਾਗ ਨੇ ਮੈਨੂੰ ਤਾਂ ਵਿਆਹ ਕੇ ਲੈ ਕੇ ਜਾਵਾਂਗਾ ਜੇ ਤੁਸੀਂ ਮੈਨੂੰ ਦਹੇਜ ਦੇ ਵਿੱਚ 5000 ਰੁਪਏ ਦਿੰਨੇ ਰਾਮਲਾਲ ਵੈਂਟ ਐਂਡ ਪਲੇਸਡ ਹਿਸ ਟਰਬਨ ਹਿਸ ਓਨਰ ਐਟ ਵਿਸ਼ੰਬਰਸ ਫੀਟ ਹੁਣ ਜਦੋਂ ਗੱਲ ਰਾਮਲਾਲ ਨੂੰ ਪਤਾ ਲੱਗੀ ਜਦੋਂ ਉਹਨੇ ਡਿਕਲੇਅਰ ਕਰਤਾ ਕਿ 5000 ਰੁਪਏ ਦਿਓ ਤਾਂ ਮੈਂ ਮੈਰਿਜ ਕਰਾਂਗਾ
रामलाल गया, उन्हें अपनी पगड़ी उतारी ते विशंबर दे पैरां ते रख दिती। डू नॉट ह्यूमिलिएट मी सो, कहना मेरी इस तरह बेइज्जती ना करो। टेक 2000 रुपीज, 2000 रुपए ले लो। नो 5000 और वी गो बैक, कहना नहीं 5000 लवांगा। नहीं, कहना असीं वापस जा रहे हैं। कीप योर डॉटर, अपनी कुड़ी नूं इत्थे रख। बी अ लिटल कॉन्सेंट्रेट प्लीज, इफ यू गो बैक आई कैन नेवर शो माई फेस इन द विलेज। तां राम लाल उहदे अगे आपां इह कहीए बेटे लेलड़ियां कढ रहे हैगा, उहदे अगे विचारा झुकिया होया हैगा। कहिंदा थोड़ा जिहा कहिंदा कंसीडर करो, कहिंदा मेरी सिचुएशन नूं, जे तुसीं वापस चले गए मैं पिंड च मूंह दिखाउण जोगा नहीं रहांगा। देन आउट विद 5000, ठीक है कहिंदा फिर जे तूं चाहुंदा है कि असीं ना जाइए 5000 लिया। Tears streaming down his face, Ramlal went in, opened the safe and counted out the notes. ਹੰਝੂ ਆ ਗਏ ਰਾਮਲਾਲ ਦੀਆਂ ਅੱਖਾਂ ਦੇ ਵਿੱਚ ਤੇ ਰਾਮਲਾਲ ਅੰਦਰ ਗਿਆ, ਤਿਜੋਰੀ ਖੋਲੀ, ਨੋਟ ਗਿਣੇ। He placed the bundle at bridegroom's feet, ਤੇ ਉਹਨੇ ਲਿਆ ਕੇ ਨੋਟਾਂ ਦਾ ਬੰਡਲ ਦੁਲਹੇ ਦੇ ਪੈਰਾਂ ਦੇ ਵਿੱਚ ਰੱਖ ਦਿੱਤਾ। On Vishambar's greedy face appeared a triumphant smile, ਤਾਂ ਵਿਸ਼ੰਬਰ ਦਾ ਲਾਲਚੀ ਚਿਹਰਾ ਹੁਣ ਇੱਕ ਜੇਤੂ ਮੁਸਕਰਾਹਟ ਦੇ ਨਾਲ ਚਮਕ ਪਿਆ। He had gambled and won. ਉਹਨੇ ਤਾਂ ਇੱਕ ਜੂਆ ਖੇਡਿਆ ਸੀਗਾ ਤੇ ਉਹ ਜਿੱਤ ਗਿਆ ਸੀ। Give me the garland, he announced. ਲਿਆਓ, ਕਹਿੰਦਾ ਹੁਣ ਮੈਨੂੰ ਜੈਮਾਲਾ ਦਿਓ। Once again the veil was slipped back from the bride's face, but this time her eyes were not downcast. ਹੁਣ ਇੱਕ ਵਾਰ ਫੇਰ ਦੁਲਹਨ ਦੇ ਚਿਹਰੇ ਤੋਂ ਦੁਪੱਟਾ ਪਿੱਛੇ ਹੋਇਆ, ਘੁੰਡ ਪਿੱਛੇ ਹੋਇਆ, ਪਰ ਹੁਣ ਉਹਦੀਆਂ ਅੱਖਾਂ ਝੁਕੀਆਂ ਹੋਈਆਂ ਨਹੀਂ ਸੀ। ਡਾਊਨਕਾਸਟ ਹੁੰਦਾ ਹੈਗਾ ਝੁਕਿਆ ਹੋਇਆ। ਉਹਦੀਆਂ ਅੱਖਾਂ ਝੁਕੀਆਂ ਹੋਈਆਂ ਨਹੀਂ ਸੀ। She was looking up. ਉਹ ਸਾਹਮਣੇ ਦੇਖ ਰਹੀ ਸੀ। ਲੁਕਿੰਗ ਸਟ੍ਰੇਟ ਐਟ ਹਰ ਪ੍ਰੋਸਪੈਕਟਿਵ ਹਸਬੈਂਡ, ਆਪਣੇ ਹੋਣ ਵਾਲੇ ਹਸਬੈਂਡ ਦੇ ਚਿਹਰੇ ਵੱਲ ਨੂੰ ਦੇਖ ਰਹੀ ਸੀ। ਇਨ ਹਰ ਆਈਜ਼ ਦੇਅਰ ਵਾਸ ਨਾਈਦਰ ਐਂਗਰ ਨੋਰ ਹੇਟ, ਓਨਲੀ ਕੋਲਡ ਕੰਟੈਂਪਟ। ਤੇ ਉਹਦੀਆਂ ਅੱਖਾਂ ਦੇ ਵਿੱਚ ਨਾ ਗੁੱਸਾ ਸੀ ਨਾ ਨਫ਼ਰਤ ਸੀ, ਸਿਰਫ ਇੱਕ ਤਿਰਸਕਾਰ ਸੀ। ਵਿਸ਼ੰਬਰ ਰੇਜ਼ ਦਾ ਗਾਰਲੈਂਡ ਟੂ ਪਲੇਸ ਇਟ ਰਾਊਂਡ ਦਾ ਬ੍ਰਾਈਡਸ ਨੈਕ, ਵਿਸ਼ੰਬਰ ਨੇ ਹਾਰ ਉੱਪਰ ਚੁੱਕਿਆ ਦੁਲਹਨ ਦੇ ਗਲੇ 'ਚ ਪਾਉਣ ਦੇ ਲਈ। But before he could do so, Bholi's hand struck out like a streak of lightning and the garland was flung into the fire. But ਇਸ ਤੋਂ ਪਹਿਲਾਂ ਕਿ ਉਹ ਭੋਲੀ ਦੇ ਗਲੇ 'ਚ ਹਾਰ ਪਾ ਸਕਦਾ, ਭੋਲੀ ਦਾ ਹੱਥ ਹਾਰ ਦੇ ਨਾਲ ਟਕਰਾਇਆ। ਬਿਜਲੀ ਦੀ ਫੁਰਤੀ ਦੇ ਨਾਲ ਭੋਲੀ ਨੇ ਹੱਥ ਮਾਰਿਆ ਤੇ ਜਿਹੜਾ ਹਾਰ ਸੀ ਉਹ ਅੱਗ ਦੇ ਵਿੱਚ ਜਾ ਕੇ ਡਿੱਗ ਪਿਆ। She got up and threw away the veil. ਉਹ ਖੜੀ ਹੋ ਗਈ ਤੇ ਉਹਨੇ ਘੁੰਘਟ ਜਿਹੜਾ ਸੀਗਾ ਉਤਾਰ ਦਿੱਤਾ। ਪਿਤਾ ਜੀ, ਟੇਕ ਬੈਕ ਯੋਰ ਮਨੀ, ਆਮ ਨੋਟ ਗੋਇੰਗ ਟੂ ਮੈਰੀ ਦਿਸ ਮੈਨ। ਤੇ ਉਹਨੇ ਕਿਹਾ, ਕਹਿੰਦੀ ਪਿਤਾ ਜੀ ਆਪਣੇ ਪੈਸੇ ਵਾਪਸ ਚੁੱਕੋ, ਮੈਂ ਇਸ ਆਦਮੀ ਦੇ ਨਾਲ ਵਿਆਹ ਨਹੀਂ ਕਰਾ ਰਹੀ। ਰਾਮਲਾਲ ਵਾਸ ਥੰਡਰਸਟ੍ਰਕ, ਰਾਮਲਾਲ ਦੇ ਉੱਪਰ ਜਿਵੇਂ ਬਿਜਲੀ ਗਿਰ ਗਈ ਹੋਵੇ। ਦ ਗੈਸਟਸ ਬਿਗਨ ਟੂ ਵਿਸਪਰ, ਸੋ ਸ਼ੇਮਲੈਸ, ਸੋ ਅਗਲੀ ਐਂਡ ਸੋ ਸ਼ੇਮਲੈਸ। ਮਹਿਮਾਨਾਂ ਨੇ ਵੀ ਰੌਲਾ ਪਾਉਣਾ ਸ਼ੁਰੂ ਕਰਤਾ, ਬੁੜਬੁੜਾਉਣਾ ਸ਼ੁਰੂ ਕਰ, ਕਹਿੰਦੀ ਕਿੰਨੀ ਬੇਸ਼ਰਮ ਹੈ, ਕਿੰਨੀ ਬਦਸੂਰਤ ਹੈ ਤੇ ਕਿੰਨੀ ਬੇਸ਼ਰਮੀ ਨਾਲ ਗੱਲ ਕਰ ਰਹੀ ਹੈ। ਭੋਲੀ, ਆਰ ਯੂ ਕ੍ਰੇਜ਼ੀ, ਸ਼ਾਊਟਡ ਰਾਮਲਾਲ। ਰਾਮਲਾਲ ਚਿਲਾਇਆ, ਕਹਿੰਦਾ ਭੋਲੀ ਤੂੰ ਪਾਗਲ ਹੋ ਗਈ ਹੈ? ਯੂ ਵਾਂਟ ਟੂ ਡਿਸਗ੍ਰੇਸ ਯੂਅਰ ਫੈਮਿਲੀ, ਤੂੰ ਆਪਣੇ ਪਰਿਵਾਰ ਦੀ ਬੇਇੱਜ਼ਤੀ ਕਰਨਾ ਚਾਹੁੰਦੀ ਹੈ? ਹੈਵ ਯੂ ਰਿਗਾਰਡ ਫੋਰ ਅਵਰ ਇੱਜ਼ਤ, ਸਾਡੀ ਇੱਜ਼ਤ ਦਾ ਤੈਨੂੰ ਪੂਰਾ ਲਿਹਾਜ਼ ਨਹੀਂ? ਫੋਰ ਦਾ ਸੇਕ ਆਫ ਯੂਅਰ ਇੱਜ਼ਤ ਆਈ ਵਾਸ ਵਿਲਿੰਗ ਟੂ ਮੈਰੀ ਦਿਸ ਲੇਮ ਓਲਡ ਮੈਨ। ਭੋਲੀ ਕਹਿੰਦੀ ਤੁਹਾਡੀ ਇੱਜ਼ਤ ਵਾਸਤੇ ਹੀ ਤਾਂ ਮੈਂ ਇਸ ਬੁੱਢੇ ਤੇ ਲੰਗੜੇ ਆਦਮੀ ਦੇ ਨਾਲ ਵਿਆਹ ਕਰਾਉਣ ਨੂੰ ਮੰਨ ਗਈ ਸੀ। ਬਟ ਆਈ ਵਿਲ ਨੋਟ ਹੈਵ ਸੱਚ ਅ ਮੇਨ, ਗਰੀਡੀ ਐਂਡ ਕੰਟੈਂਪਟੇਬਲ ਕਵਰਡ ਐਜ਼ ਮਾਈ ਹਸਬੈਂਡ। ਪਰ ਕਹਿੰਦੀ ਇਹ ਤਾਂ ਬੁੱਢਾ ਤੇ ਲੰਗੜਾ ਤੇ ਹੈ ਹੀ ਸੀ, ਪਰ ਨਾਲ ਦੀ ਨਾਲ ਇਹ ਬਹੁਤ ਜ਼ਿਆਦਾ ਮੀਨ, ਮੀਨ ਹੁੰਦਾ ਹੈਗਾ ਬੇਟੇ ਘਟੀਆ, ਗਰੀਡੀ, ਲਾਲਚੀ, ਇਹ ਘਟੀਆ, ਗਰੀਡੀ, ਲਾਲਚੀ ਤੇ ਨਿਕੰਮੇ ਆਦਮੀ ਦੇ ਨਾਲ, ਠੀਕ ਹੈ, ਕੰਟੈਂਪਟੇਬਲ ਕਵਰਡ, ਇਸ ਡਰਪੋਕ ਆਦਮੀ ਦੇ ਨਾਲ ਨੂੰ ਮੈਂ ਆਪਣਾ ਹਸਬੈਂਡ ਸਵੀਕਾਰ ਨਹੀਂ ਕਰਾਂਗੀ। ਆਈ ਵਾਂਟ ਕਦੇ ਵੀ ਨਹੀਂ ਸਵੀਕਾਰ ਕਰਾਂਗੀ, ਨਹੀਂ ਕਰਾਂਗੀ। What a shameless girl, we all thought she was a harmless dumb cow. ਹੁਣ ਲੋਕ ਗੱਲਾਂ ਕਰ ਰਹੇ ਨੇ, ਕਹਿੰਦੇ ਕਿੰਨੀ ਬੇਸ਼ਰਮ ਕੁੜੀ ਹੈਗੀ, ਆਪਾਂ ਤਾਂ ਸਾਰੇ ਸੋਚਦੇ ਸੀਗੇ ਕਿ ਤਾਂ ਗਾਂ ਵਰਗੀ ਹੈਗੀ, ਗੁੰਗੀ ਗਾਂ ਵਰਗੀ ਹੈ, ਕਿਸੇ ਨੂੰ ਕੁਛ ਨਹੀਂ ਕਹੇਗੀ। ਭੋਲੀ ਟਰਨਡ ਵਾਇਲੈਂਟਲੀ ਔਨ ਦਾ ਓਲਡ ਵੂਮੈਨ, ਤਾਂ ਜਿਹੜੀ ਬੁੱਢੀ ਔਰਤ ਇਹ ਗੱਲ ਕਹਿ ਰਹੀ ਸੀ ਨਾ, ਭੋਲੀ ਉਹਦੇ ਵੱਲ ਨੂੰ ਮੁੜੀ। ਯੈਸ ਆਂਟੀ, ਯੂ ਆਰ ਰਾਈਟ, ਹਾਂ ਕਹਿੰਦੀ ਆਂਟੀ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਯੂ ਆਲ ਥੋਟ ਆਈ ਵਾਜ਼ ਅ ਡੰਬ ਡ੍ਰਿਵਨ ਕਾਉ, ਤੁਸੀਂ ਸਾਰੇ ਸੋਚਦੇ ਸੀਗੇ ਕਿ ਮੈਂ ਇੱਕ ਗਾਂ ਦੀ ਤਰ੍ਹਾਂ। ਦੈਟਸ ਵਾਈ ਯੂ ਵਾਂਟਡ ਮੀ ਟੂ ਹੈਂਡ ਮੀ ਓਵਰ ਟੂ ਦਿਸ ਹਾਰਟਲੈਸ ਕ੍ਰੀਚਰ, ਤੇ ਇਸੇ ਲਈ ਤੁਸੀਂ ਇਸ ਪੱਥਰ ਦਿਲ ਇਨਸਾਨ ਦੇ ਹੱਥ ਮੇਰਾ ਰੱਸਾ ਫੜਾਉਣ ਲੱਗੇ ਸੀ। ਬਟ ਨਾਓ ਦਾ ਡੰਬ ਕਾਉ ਦਾ ਸਟ੍ਰੈਮਿੰਗ ਫੂਲ ਇਜ਼ ਸਪੀਕਿੰਗ, ਪਰ ਹੁਣ ਉਹੀ ਗੁੰਗੀ ਗਾਂ, ਉਹੀ ਹਿਚਕਚਾਉਣ ਵਾਲੀ ਮੂਰਖ ਕੁੜੀ ਬੋਲ ਰਹੀ ਹੈ। ਡੂ ਯੂ ਵਾਂਟ ਟੂ ਹੀਅਰ ਮੋਰ, ਕੁਛ ਹੋਰ ਸੁਣਨਾ ਹੈ ਮੇਰੇ ਕੋਲੋਂ? ਵਿਸ਼ੰਬਰ ਨਾਥ ਦਾ ਗਰੋਸਰ ਸਟਾਰਟਡ ਟੂ ਗੋ ਬੈਕ ਵਿਦ ਹਿਸ ਪਾਰਟੀ। ਇੰਨੇ ਚਿਰ 'ਚ ਵਿਸ਼ੰਬਰ ਨਾਥ ਨੇ ਵਾਪਸ ਆਪਣੇ ਪਰਾਤ ਦੇ ਨਾਲ ਵਾਪਸ ਮੁੜਨਾ ਸ਼ੁਰੂ ਕਰਤਾ। ਕਨਫਿਊਜ਼ਡ ਬੈਂਡਸਮੈਨ ਥੋਟ
दिस वॉज द एंड ऑफ द सेरेमनी एंड स्टक अप अ क्लोजिंग सॉन्ग। हुण बैंड वाले कन्फ्यूज हो गए भी ये विआह हो गया कि नहीं हो गया, उन्होंने अपनी होर धुना बजाउणियां शुरू कर दी। राम लाल स्टूड रूटेड टू द ग्राउंड। राम लाल जमीन दे विच गड़िया खड़ा सी, तो हिलिया नहीं सी जा रहा। हिज हैड बोड लो विद द वेट ऑफ ग्रीफ एंड शेम, क्योंकि उन्हें बहुत शर्म आ रही सी। बरात वापस चली गई सी, उसकी बेटी ने सारे के सामने जो कुछ बोलिया सीगा, शर्म के नाल ते दुख के नाल उसका सिर नीवा होया गया सी। द फ्लेम्स ऑफ द सेक्रेड फायर स्लोली डाइड डाउन, तां जिहड़ा हवन कुंड सीगा जिथे मैरिज होनी सी, हौली हौली वो जिहड़ी अग्नि सीगी वह भी बुझ गई। एवरी वन वॉज गोन, सारे जा चुके सी। राम लाल टर्न टू भोली एंड सैट, राम लाल हुण भोली दे कोल आया ते कहा, बट वट अबाउट यू, नो वन विल मैरी यू नाउ, वट शैल वी डू विद यू। पर कहना हुण तेरा की करांगे, हुण कोई भी तेरे नाल व्याह नहीं करेगा क्योंकि तेरी बरात वापस जा चुकी है, हुण तां कोई भी नहीं तेरे नाल व्याह करेगा। वट शैल वी डू विद यू, हुण असीं तेरा की करांगे। एंड सुलेखा सैड इन अ वॉइस दैट वॉज काम एंड स्टेडी, हुण सुलेखा बोली क्योंकि हुण तक उहनूं भोली कह रहे सी बेटे, हुण उह एक एजुकेटड एक कॉन्फिडेंट गर्ल है। सुलेखा बोली इन अ काम एंड स्टेडी वॉइस, डोंट वरी पिता जी, कहिंदी पिता जी तुसी चिंता ना करो। इन योर ओल्ड एज आई विल सर्व यू एंड मदर एंड आई विल टीच इन द सेम स्कूल वेयर आई लर्न सो मच। जो तुसी बुढ़े हो गए ना, मैं तुहाड़ी ते माता जी की सेवा करूँगी ते उस स्कूल दे विच पढ़ाऊँगी जिस स्कूल ने मैनू पढ़ाया हैगा। इजंट दैट राइट मैम, मैडम की ये सही नहीं है? टीचर हैड ऑल अलोंग स्टूड इन अ कॉर्नर, इस सारा टाइम उहदी टीचर जिहड़ी सी उह भी एक कॉर्नर दे विच खड़ी होई सी वॉचिंग द ड्रामा, उहने सारा ड्रामा अपनी अखां नाल देखिया सी। यस भोली ऑफ कोर्स, ते टीचर ने कहा, हाँ भोली बिना शक हुण तू उस स्कूल दे विच टीचर बन के होरां बच्चों की जिंदगी बनाएगी। शी रिप्लाइड एंड इन हर स्माइलिंग आईज वॉज द लाइट ऑफ अ डीप सैटिस्फैक्शन, ते टीचर दियां मुस्कुराउंदियां होईयां अखां दे विच एक डूंगी सैटिस्फैक्शन सी, एक संतुष्टि सी, दैट एन आर्टिस्ट फील्स वैन ही कंटेंपलेट्स द कंप्लीशन ऑफ हिज मास्टर पीस। ओही जो एक कलाकार दियां अखां च हुंदी है जदों उह अपने बनाए हुए किसी मास्टर पीस नूं नहार देगा। तां इहदा मतलब है बेटे, जो टीचर ने एक कॉन्फिडेंस ते करेज अपने बच्चे दे विच इम्पलांट किया सी अपने स्टूडेंट दे विच, उस चीज़ नूं भोली ने ट्रू करके दिखाया सी, सच्ची उहदे उपर उह खरी उतरी सी। सो दिस वॉज द एंड ऑफ द स्टोरी। थैंक यू।